अज तुहानूं अजिहे एक मोदीखाना विच लिजाउण जा रहे हां जिहड़ा कि मोदीखाना तुसीं कदी देखिया नहीं होगा ना कि सोचिया होगा। जिथे गाहक फस जाए उत्थे देण दी कोशिश करदे ने लेकिन अपना एक ही रेट है। उन्हां दा दाज दा समान 50,000 रुपए दा बनेगा, साडे कोल बड़ी मुश्किल नाल 30 प्लस ही होएगा। जिहड़ा पत्थर लगेगा, टैल लगेगा, घर सोहणा बनेगा, फिर सोहणे घर च नवां फर्नीचर लगेगा। हाँ जी सर, मैनूं डेली दे तकरीबन घट तो घट भी ते 100 प्लस कॉल आ जाएगा। दुकानदार की यही होंगी है भी जो भी अज इतो मतलब कि जिनी भी यदि छिल लाई जाती है वो ला लो, मुड़ के इन्हें नहीं आ गया। समान लैना तो किसी जेन्युइन दुकान तो चंगी दुकान तो लो और वधिया समान लो। फ्रिज लैना है, ठीक है। फ्रिज बाहरों ही पूछा 13-14,000 की है, उसे बहुत सस्ती होती है। सुपने इतों मोदीखाने से पूरे हो सकते हैं जी, अगर तुम बाहर दुकानों से जाओगे उन्होंने तो छेल ही लानी है। सत श्रीकाल दोस्तों, मैं हाँ हरजीत गरेवाल। अज तुहानूं अजिहे एक मोदीखाना विच लिजाउण जा रहे हाँ जिहड़ा कि मोदीखाना तुसीं कदी देखिया नहीं होगा ना कि सोचिया होगा, क्योंकि मोदीखाना जो बलजिंदर सिंह जिंदू वाला खोलिया गया से दवाइया का मोदीखाना लुधियाने, उत्तों बाद लोगों ने मोदीखाने जी खोलने शुरुआत हो गई। वख वख इलाकों वख वख जिले मोदीखाने खुल गए, वख वख तरह के दवाइया के, तो लोगों ने राशन के मोदीखाने भी खोलने शुरू करते। पर अज तुहानूं अजिहे एक मोदीखाना भी लेके आए हैं जिहड़ा ना तुसीं कदी देखिया होगा तो ना कदी सुनिया होगा। जी हाँ, असीं अज पहुँचे हाँ अमृतसर के गुरु की बडाली विखे, जिहड़ा कि फर्नीचर का मोदीखाना, मार्बल का मोदीखाना, जिहड़ा कि बहुत ही घट रेटा से बहुत सस्ते जिहड़े वधिया रेटा जिहड़ा मोदीखाना खोलिया गया वा। तो गलबात कर लैंदे साडे नाल जिहड़े सरदार हरजीत सिंह, जिहड़े कि साबका फौजी ने, देश की सेवा करके आए हैं, तो हुण लोगों की सेवा करने वास्ते जिहड़ा मोदीखाना खोलिया वा। तो गलबात करन तैयार साडा हरजीत सिंह, सरदार हरजीत सिंह बहुत बहुत स्वागत है जी तुहाडा। बहुत बहुत धन्यवाद सर। पहले हरजीत सिंह जी, देश की सेवा करके आए जी, तो किस तरह मन च विचार आया मोदीखाना खोलने बारे? सर विचार इस तरह कि सब तो पहला मैं इंडियन आर्मी से बिल्कुल 17.5 साल जॉब की है, उस तो बाद जब मैं घर आया तो फिर कोई कारोबार तुम पता जिस तरह की है ना, फौजी एक आके जिनी जल्दी सर्विस नैक्स नहीं होंगी बिल्कुल। हाँ जी, तो मेरा अपना छोटा मोटा पहले बिजनेस चलता सी इंस्टॉलमेंट बेस से, उसको देखते हुए मैं उस तो बाद फिर एक ऐड आ गई जिंदू भाई दी लुधियाने तो, कि इन्ने रेट दवाइया के चलते पे से जिस टाइम पर, फिर उन्होंने जो खोलिया तो लोगों दिया अखा खुल गई बिल्कुल। उस चीज़ को देखते हुए मैं भी देख सोचा भी अपने को जो अपना खुद का काम हैगा बिजनेस आप भी इस चीज़ को घट तो घट मतलब कि रेट के उत्ते करिए। मतलब कह सकते भी जिंदू को देख के तुहाडा जिहड़ा वा तुसीं प्रभावित होए जी? बिल्कुल बिल्कुल, जिंदू देख के मैं प्रभावित होया। पर किस तरह मन च विचार आया, क्योंकि वो तो दवाइया का खोलिया सी मोदीखाना जां लोकां राशन का खोले, तुहाडे किस तरह मन च विचार आया भी फर्नीचर का खोलीए जां मार्बल का खोलीए? सर इस तरह की दवाई लैन दे तो मैं खोल नहीं सकता ही, ना ही मेरे को उस चीज़ की हैगी नॉलेज ही, मेरे को जिहड़ी चीज़ की नॉलेज सी उस चीज़ को देख के मैं फिर इस चीज़ के विच ही इहनूं खोलन की कोशिश की है। तो गल करिए हरजीत जी, शुरुआत तुसीं कीती आ फर्नीचर की, मार्बल की, मोदीखाने जां होर जिहड़ा घर का घरेलू समान आ, तो असीं बैड देखे आ, वो बैड का की रेट हैगा तुहाडे को, किस तरह की क्वालिटी आ, तो बाजार च उस बैड जिहड़े आ किन्ने रेट दे होणगे? सर अगर बाजार का रेट मैं अपने ना कंपैरिजन ना करा तो नहीं हो सकता सर, बाजार के जो रेट है उन्हों का सारे चार्जस पैंदे ने उन्होंने बिल्कुल, लेबर चार्जस पैणगे, रेंट शॉप पएगी, इलेक्ट्रिसिटी का बिल पएगा, फिर जो भी ट्रांसपोर्ट के चार्ज सारे पैणगे, लेकिन मेरे को इस चीज़ नहीं है सर, क्योंकि मेरा सारा कुछ अपना है, ट्रांसपोर्ट मेरी अपनी है, रेंट का भी मेरा बिल्डिंग अपनी है, बिल्डिंग भी अपनी है, ठीक है, और लेबर ही है बस, मैं लेबर चार्ज ही है सर, ठीक है। इस चीज़ के तो की रेट फिर भी की हैगा बैड का, असं बैड देखा वो बाजार की रेट, तो की रेट है सर? बाजार च उसका रेट है कि 12,000 प्लस है, कोई 12.5 जिथे गाहक मतलब कि जिथे गाहक फस जाए उत्थे देने की कोशिश करते हैं, लेकिन अपना एक ही रेट है 8,500 रुपए सर, 1.5 mm की प्लाई लगी, कोई भी आके जो बंदा देखना दे सकता, चेक कर सकता, चेक कर सकता जो मर्जी बंदा चेक कर। बिल्कुल जी सर, कि लगता नहीं भी जिते साड़िया भैन के विह होंगे लोड़वान विह करते किसी घरेलू समान जरूरत होंगी है, क्योंकि असं देखिया भी कई भैन अजी होंगे जो महंगे समान करके, क्योंकि हर कोई चाह हूँ भी साढ़े जो विह हों नवा नवा घर समान लैके जाइए जे मापा समान दे, पर महंगाई के होने करके जोड़े वो माँ बाप जी धी का जोड़ा वा वो रीझा नहीं पूरी कर सकते, कि लगता नहीं हो रीझा पूरी हो जाएगी? बिल्कुल सर, साढ़े को आवे तो मैं चाहना कि जिते उन्हों का दाज का समान 50,000 रुपए का बनेगा, साढ़े को बड़ी मुश्किल ना 30 प्लस ही होएगा सर। वाह वाह बिल्कुल सर, मतलब इन्ना फर्क जिते 50 का होगा तो 30 प्लस ही होगा, 30 प्लस होएगा सर। वाह वाह, साढ़े दर्शकों अपील आ भी वो तो वह सरदार हरजीत सिंह जेडे कि साबका फौजी ने गुरु की बडाली विखे मोदीखाना खोलिया वा, इतने आके जी अपनी जी
ਧੀਆਂ ਭੈਣਾਂ ਦਾ ਵਿਆਹ ਸ਼ਾਦੀ ਦਾ ਜਿਹੜਾ ਕਾਰਜ ਨੇ ਜਿਹੜੇ ਸਮਾਨ ਨੇ ਇੱਥੋਂ ਲੈ ਕੇ ਜਾਣ। ਭਾਈ ਵੱਲੋਂ ਕਿਹਾ ਗਿਆ ਵੀ ਜਿਹੜਾ ਸਮਾਨ ਤੁਹਾਨੂੰ ਮਾਰਕੀਟ 'ਚ 50,000 ਮਿਲੇਗਾ ਉੱਥੇ ਤੁਹਾਨੂੰ 30+ ਮਿਲੇਗਾ ਅਤੇ ਹਰ ਇੱਕ ਵਰਾਇਟੀ ਨਾਲੇ ਵਧੀਆ ਚੀਜ਼ ਮਿਲੇਗੀ। ਅਤੇ ਇਹ ਤਾਂ ਹੋ ਗਿਆ ਫਰਨੀਚਰ ਦਾ, ਅਤੇ ਮਾਰਬਲ ਦਾ ਕਿਸ ਤਰ੍ਹਾਂ ਜਿਹੜਾ ਇਹ ਰੱਖਿਆ ਗਿਆ ਵਾ, ਮਾਰਬਲ ਕਿੱਥੋਂ ਲਿਆਉਂਦੇ ਜਾਂ ਕਿਸ ਤਰ੍ਹਾਂ ਇਹ ਸਾਰਾ ਇਹ ਮਾਰਬਲ ਦੇ ਨਾਲ ਐਡ ਕੀਤਾ? ਮਾਰਬਲ ਸਰ ਜਿਹੜੀ ਟਾਇਲ ਆ ਇਹ ਤਾਂ ਗੁਜਰਾਤ ਤੋਂ, ਤੁਹਾਨੂੰ ਵੀ ਪਤਾ ਅਤੇ ਸਾਰੀ ਪਬਲਿਕ ਨੂੰ ਪਤਾ, ਗੁਜਰਾਤ ਤੋਂ ਹੀ ਆਉਂਦੀ ਹੈ। ਔਰ ਪੱਥਰ ਜਿਹੜਾ ਇਹ ਰਾਜਸਥਾਨ ਤੋਂ ਜਿਹੜਾ ਆ ਹੁੰਦਾ ਜੀ, ਠੀਕ ਹੈ, ਕੋਡ ਹੁੰਦਾ ਜੀ। ਹਾਂਜੀ, ਅਤੇ ਇਹਦੇ ਨਾਲ ਫਰਨੀਚਰ ਦੇ ਨਾਲ ਨਾਲ ਅਸੀਂ ਇਹ ਵੀ ਕੰਮ ਸ਼ੁਰੂ ਕੀਤਾ ਕਿ ਟਾਇਲ ਪੱਥਰ ਦਾ ਵੀ ਕਸਟਮਰ ਨੂੰ ਵੱਧ ਤੋਂ ਵੱਧ ਮਤਲਬ ਕਿ ਬੈਨੀਫਿਟ ਹੋ ਸਕੇ। ਪੱਥਰ ਲੈ ਕੇ ਜਾਏਗਾ, ਟਾਇਲ ਲੈ ਕੇ ਜਾਏਗਾ, ਬਾਅਦ ਦੇ ਵਿੱਚ ਹੀ ਫਰਨੀਚਰ ਲੱਗੇਗਾ। ਬਿਲਕੁਲ, ਜਦ ਪੱਥਰ ਲੱਗੇਗਾ, ਟਾਇਲ ਲੱਗੇਗਾ, ਘਰ ਸੋਹਣਾ ਬਣੇਗਾ, ਫਿਰ ਸੋਹਣੇ ਘਰ 'ਚ ਨਵਾਂ ਫਰਨੀਚਰ ਲੱਗੇਗਾ। ਹਾਂਜੀ, ਮਤਲਬ ਵੀ ਭਾਈ ਵੱਲੋਂ ਗੱਲ ਕੀਤੀ ਹੈ ਵੀ ਜਿਹਨੇ ਆਪਣੇ ਘਰ ਦਾ ਨਵਾਂ ਘਰ ਬਣਾਉਣਾ ਵਾ, ਸ਼ੁਰੂਆਤ ਕਰਨੀ ਹੋਈ ਜ਼ਿੰਦਗੀ ਦੀ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ 'ਚ ਘਰ ਜਿਹੜਾ ਵਾ ਸੋਹਣਾ ਬਣਾਉਣਾ ਸਭ ਦੀ ਖੁਆਇਸ਼ ਹੁੰਦੀ ਆ, ਪਰ ਮੈਨੂੰ ਲੱਗਦਾ ਵੀ ਇਹ ਜਿਹੜੀ ਖੁਆਇਸ਼ ਆ ਹਰਜੀਤ ਭਾਅ ਜੀ ਜਿਹੜੀ ਆ ਪੂਰੀ ਕਰ ਰਹੇ ਨੇ ਸਭ ਦੀ, ਕਿਉਂਕਿ ਸੁਪਨਾ ਹੁੰਦਾ ਸਾਰਿਆਂ ਦਾ ਵੀ ਸਾਡਾ ਵੀ ਕਿਤੇ ਸੋਹਣਾ ਘਰ ਹੋਵੇ। ਅਤੇ ਇਹ ਜਿਹੜੀ ਸ਼ੁਰੂਆਤ ਕੀਤੀ ਹੈ ਹਰਜੀਤ ਭਾਅ ਜੀ ਨੇ, ਬਹੁਤ ਵਧੀਆ ਉਪਰਾਲਾ ਕੀਤਾ ਵਾ। ਇਹਨਾਂ ਦਾ ਕਹਿਣਾ ਵੀ ਟਾਇਲ ਤੋਂ ਲੈ ਕੇ ਉਹ ਤੋਂ ਬਾਅਦ ਜਿਹੜਾ ਘਰ ਦਾ ਫਰਨੀਚਰ ਰੱਖਿਆ ਜਾਂਦਾ ਵਾ ਜਾਂ ਘਰੇਲੂ ਸਰਜੀ ਰਸੋਈ ਦਾ ਸਮਾਨ ਰੱਖਿਆ ਜਾਂਦਾ, ਉਹ ਸਾਰਾ ਜਿਹੜਾ ਸਮਾਨ ਆ ਮੋਦੀਖਾਨਾ ਵਿੱਚ ਤੁਹਾਨੂੰ ਮਿਲੇਗਾ ਅਤੇ ਬਹੁਤ ਹੀ ਘੱਟ ਰੇਟਾਂ 'ਤੇ ਬਹੁਤ ਹੀ ਸਸਤਾ ਮਿਲੇਗਾ। ਇਹ ਗੱਲ ਕਰੀਏ ਹਰਜੀਤ ਜੀ, ਪਰਿਵਾਰ ਵੱਲੋਂ ਕਿੰਨੀ ਸਪੋਰਟ ਹੋਈ ਆ, ਘਰਦਿਆਂ ਨੇ ਕਿੰਨੀ ਹਿੰਮਤ ਦਿੱਤੀ ਆ ਵੀ ਇਹ ਕੰਮ ਖੋਲ੍ਹਣ ਵਾਸਤੇ? ਸਰ ਤਕਰੀਬਨ ਜੇ ਕਿਹਾ ਜਾਵੇ ਤਾਂ ਸਭ ਤੋਂ ਜ਼ਿਆਦਾ ਸਪੋਰਟ ਮੈਨੂੰ ਮੇਰੇ ਘਰਦਿਆਂ ਤੋਂ ਹੀ ਮਿਲੀ ਹੈ, ਬਾਹਰੋਂ ਸਾਈਡ ਸਪੋਰਟ ਕੋਈ ਨਹੀਂ ਹੈ, ਮੇਰੇ ਘਰਦਿਆਂ ਤੋਂ ਹੀ ਮੈਨੂੰ ਸਾਰੀ ਸਪੋਰਟ ਮਿਲੀ ਹੈ। ਮੰਮੀ ਡੈਡੀ ਦੀ ਵੀ ਸਪੋਰਟ ਹੈ, ਭੈਣ ਭਰਾਵਾਂ ਦੀ ਵੀ, ਸਾਰਿਆਂ ਦੀ ਸਪੋਰਟ ਹੈ, ਮੇਰੀ ਮਿਸਿਸ ਦੀ ਵੀ ਮੈਨੂੰ ਸਭ ਤੋਂ ਜ਼ਿਆਦਾ ਸਪੋਰਟ ਹੈ। ਇੱਥੇ ਕਸਟਮਰ ਆ ਰਹੇ ਨੇ, ਕਿੰਨਾ ਕੁ ਲੋਕ ਕਸਟਮਰ ਇੱਥੋਂ ਫਾਇਦਾ ਲੈ ਰਹੇ ਨੇ, ਕਿੰਨੇ ਕੁ ਬੈਨੀਫਿਟ ਹੋਊਗਾ ਇਹਨਾਂ ਲੋਕਾਂ ਨੂੰ ਕਸਟਮਰ ਦਾ? ਬਹੁਤ ਸਾਰੇ, ਮੈਨੂੰ ਡੇਲੀ ਦੇ ਤਕਰੀਬਨ ਘੱਟ ਤੋਂ ਘੱਟ ਵੀ ਤਾਂ 100+ ਕੌਲ ਆ ਜਾਂਦਾ। ਵਾਹ ਵਾਹ, ਹਾਂਜੀ, ਇਹ ਰਿਐਲਿਟੀ ਹੈ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਮੈਨੂੰ ਬਹੁਤ ਦੂਰ ਦੂਰ ਤੋਂ ਕੌਲ ਆਉਂਦੇ ਨੇ। ਹਾਂਜੀ, ਕੀ ਕਹਿੰਦੇ ਫੋਨ ਕਰਕੇ? ਫੋਨ 'ਤੇ ਇਹੀ ਕਹਿੰਦੇ, ਜਦੋਂ ਸਾਡੀ ਉਹ ਐਡ ਦੇਖਦੇ ਨੇ, ਕੋਈ ਇੱਕ ਸਾਡਾ ਆਪਣਾ ਚੈਨਲ ਹੈਗਾ HS ਇੰਟਰਪ੍ਰਾਈਜ਼ ਐਂਡ ਟੈਲ ਹਾਊਸ, ਉਸ ਤੋਂ ਦੇਖ ਕੇ ਵੀ ਉਹ ਸਾਨੂੰ ਕੌਲ ਕਰਦੇ ਰਹਿੰਦੇ ਨੇ ਔਰ ਟੈਲ ਲੈ ਕੇ ਵੀ ਜਾਂਦੇ ਨੇ, ਔਰ ਜਦ ਆ ਕੇ ਦੇਖਦੇ ਨੇ ਤਾਂ ਉਹਨਾਂ ਨੂੰ ਮਨ ਨੂੰ, ਇੱਕ ਮੇਰੇ ਕੋਲ ਥੋੜ੍ਹੇ ਦਿਨ ਪਹਿਲੇ ਗੁਰਦਾਸਪੁਰ ਤੋਂ ਬੰਦਾ ਆਇਆ ਸੀ, ਸਿਟੀ ਪੈਲਸ ਦੇ ਵਿੱਚੋਂ, ਸਿਟੀ ਪੈਲਸ ਆ ਗੁਰਦਾਸਪੁਰ ਦੇ ਲਾਗੇ ਕੋਈ, ਉੱਥੋਂ ਬੰਦਾ ਆਇਆ ਸੀ ਮੇਰੇ ਕੋਲ, ਟੈਲ ਲੈ ਗਿਆ ਤਕਰੀਬਨ 1.5 ਲੱਖ ਰੁਪਏ ਦੀ। ਉਹ ਕਹਿੰਦਾ ਵੀ ਸਾਡੇ ਉੱਧਰ ਜਿਹੜਾ ਬਹੁਤ ਰੇਟ ਜ਼ਿਆਦਾ ਆ, ਤੁਹਾਡਾ ਹੀ ਆ ਕੇ ਦੇਖਿਆ, ਤਾਂ ਫੋਨ ਦੇ ਉੱਪਰ ਹੀ ਕੰਟੈਕਟ ਆਇਆ, ਉਹ ਵੀ ਤਕਰੀਬਨ ਸਰਵਿਸਮੈਨ ਹੀ ਹੁਣ ਜੋਬ ਕਰਦੇ ਬੈਂਕ 'ਚ। ਠੀਕ ਹੈ ਜੀ, ਠੀਕ ਹੈ, ਅਤੇ ਉਹਨਾਂ ਨੇ ਸਾਡੇ ਨਾਲ ਜਦੋਂ ਆ ਕੇ ਗੱਲਬਾਤ ਕੀਤੀ ਅਤੇ ਉਹਨਾਂ ਜਦੋਂ ਰੇਟ ਟਰਾਈ ਕੀਤਾ ਤਾਂ ਵਾਕਈ ਉਹ ਫਿਰ ਮੰਨ ਗਏ ਵੀ ਠੀਕ ਹੈ ਭਾਈ, ਤੁਹਾਡਾ ਵਾਕਈ ਰੇਟ ਬਹੁਤ ਘੱਟ ਹੈ, ਬਹੁਤ ਘੱਟ ਹੈ। ਹਾਂਜੀ ਸਰ, ਵਾਹੀ ਵਾਹ। ਸਾਡੇ ਦਰਸ਼ਕਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਜਿਸ ਕਿਸੇ ਨੇ ਧੀ ਭੈਣ ਵਾਸਤੇ ਵਿਆਹ ਸ਼ਾਦੀ ਵਾਸਤੇ ਕੋਈ ਸਮਾਨ ਲੈਣਾ ਹੋਵੇ, ਘਰ ਬਣਾਉਣਾ ਹੋਵੇ ਅਤੇ ਟਾਇਲ ਲੈਣੀ ਹੋਵੇ, ਅਤੇ ਬਹੁਤ ਹੀ ਘੱਟ ਰੇਟਾਂ 'ਤੇ ਮੋਦੀਖਾਨੇ ਵਿੱਚੋਂ ਲੈ ਕੇ ਜਾਣ, ਕਿਉਂਕਿ ਮੋਦੀਖਾਨੇ ਦੇ ਨਾਂ 'ਤੇ ਜਿਹੜਾ ਖੋਲ੍ਹਿਆ ਗਿਆ ਜੀਤ ਭਾਈ ਨੇ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਵਾ, ਕਿਉਂਕਿ ਸ਼ਲਾਘਾਯੋਗ ਕਦਮ ਹੈ ਅਜਿਹੇ ਜਿਹੜੇ ਮੋਦੀਖਾਨੇ ਆ ਥਾਂ ਥਾਂ 'ਤੇ ਖੁੱਲ੍ਹ ਜਾਂਦੇ ਆ। ਹਰਜੀਤ ਜੀ, ਲਾਸਟ ਸਵਾਲ ਹੈ ਜੀ, ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਉਹਨਾਂ ਨੂੰ ਕੀ ਸੁਨੇਹਾ, ਕੀ ਮੈਸੇਜ ਦੇਣਾ ਚਾਹੋਗੇ ਆਪਣੇ ਵੱਲੋਂ, ਅਤੇ ਆਪਣਾ ਐਡਰੈਸ ਅਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ? ਸਰ, ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਬਾਹਰ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਠੱਗੀ ਚੱਲਦੀ ਪਈ ਹੈ, ਕਹਿਣਾ ਕੁਛ ਹੋਰ, ਕਰਨਾ ਕੁਛ ਹੋਰ, ਔਰ ਰੇਟ ਵੀ ਦੁੱਗਣਾ ਤਿੱਗਣਾ ਲਾ ਕੇ ਦੇਣਾ, ਕਸਟਮਰ ਤਾਂ ਇੱਕ ਵਾਰ ਹੀ ਦੁਕਾਨ 'ਤੇ ਜਾਂਦਾ, ਦੁਕਾਨਦਾਰ ਦੀ ਇਹੀ ਹੁੰਦੀ ਹੈ ਵੀ ਜੋ ਵੀ ਅੱਜ ਇਹਦੇ ਕੋਲ ਮਤਲਬ ਕਿ ਜਿੰਨੀ ਵੀ ਇਹਦੀ ਛਿੱਲ ਲਾਈ ਜਾਂਦੀ ਹੈ ਉਹ ਲਾ ਲਓ, ਮੁੜ ਕੇ ਇਹਨੇ ਨਹੀਂ ਦੁਕਾਨ 'ਤੇ ਆਉਣਾ। ਬਿਲਕੁਲ, ਜਿਵੇਂ ਟਾਇਲ ਪੱਥਰ 'ਚ ਵੀ ਸੋਚਿਆ ਜਾਵੇ ਤਾਂ ਆਮ ਦੁਕਾਨਦਾਰਾਂ ਦੀ ਵੀ ਇਹੀ ਥਿੰਕਿੰਗ ਹੁੰਦੀ ਹੈ ਕਿ ਅੱਜ ਟਾਇਲ ਲੈ ਗਿਆ ਇਹਦੀ ਰੋਜ਼ ਟਾਇਲ ਨਹੀਂ ਲੱਗਣੀ, ਨਹੀਂ ਲੱਗਣੀ, ਕਿਉਂਕਿ ਰੈਗੂਲਰ ਦਾ ਸਮਾਨ ਯੂਜਿੰਗ 'ਤੇ ਨਹੀਂ ਹੈ, ਇੱਕ ਵਾਰ ਯੂਜ ਹੋ ਗਿਆ ਤਾਂ ਬਸ। ਠੀਕ ਹੈ, ਲੇਕਿਨ ਆਪਣੀ ਇਹ ਥਿੰਕਿੰਗ ਨਹੀਂ ਹੈ, ਪਰਮਾਤਮਾ ਨੇ ਮੈਨੂੰ ਬਹੁਤ ਕੁਛ ਦਿੱਤਾ ਹੋਇਆ, ਮੇਰੀ ਆਪਣੀ ਵੀ 25-30 ਹਜ਼ਾਰ ਮੇਰੀ ਪੈਨਸ਼ਨ ਆ। ਵਾਹੀ ਵਾਹ, ਠੀਕ ਹੈ ਜੀ, ਔਰ ਬਾਕੀ ਸਾਈਡ ਬਿਜ਼ਨਸ 'ਚ ਵੀ ਥੋੜ੍ਹਾ ਬਹੁਤ ਰੋਟੀ ਪਾਣੀ ਤੁਹਾਨੂੰ ਪਤਾ ਚੱਲੀ ਜਾਂਦਾ ਜੀ। ਬਿਲਕੁਲ, ਹਾਂਜੀ, ਅਤੇ ਮੈਂ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਮਾਨ ਲੈਣਾ ਅਤੇ ਕਿਸੇ ਜੈਨੂਅਨ ਦੁਕਾਨ ਤੋਂ, ਚੰਗੀ ਦੁਕਾਨ ਤੋਂ ਲਓ ਔਰ ਵਧੀਆ ਸਮਾਨ ਲਓ। ਆਪਣਾ ਐਡਰੈਸ ਅਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ। ਸਰ, ਹਰਜੀਤ ਸਿੰਘ, ਸਨ ਆਫ ਕਸ਼ਮੀਰ ਸਿੰਘ, ਡਿਸਟ੍ਰਿਕਟ ਅੰਮ੍ਰਿਤਸਰ, ਛਾੜਾ ਸਾਹਿਬ ਗੁਰਦੁਆਰਾ, ਗੁਰੂ ਕੀ ਵਡਾਲੀ ਰੋਡ। ਆਪਣਾ ਮੋਬਾਈਲ ਨੰਬਰ ਮੇਰਾ ਹੈਗਾ 80-94-95-84-19। ਦੂਸਰਾ ਨੰਬਰ ਹੈ 89-860-6854-52। ਸਰ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ। ਇਸੀ ਗੱਲਬਾਤ ਕੀਤੀ ਸਾਡੇ ਨਾਲ ਸਰਦਾਰ ਹਰਜੀਤ ਸਿੰਘ, ਜਿਹੜੇ ਕਿ ਸਾਬਕਾ ਫੌਜੀ ਨੇ, ਜਿਨ੍ਹਾਂ ਨੇ ਦੇਸ਼ ਦੀ ਜਿਹੜੀ ਆ ਸੇਵਾ ਕਰਕੇ ਆਏ ਨੇ, ਅਤੇ ਹੁਣ ਲੋਕਾਂ ਦੀ ਜਿਹੜੀ ਸੇਵਾ ਕਰਨ ਦਾ ਜਿਹੜਾ ਇਹਨਾਂ ਨੇ ਬੀੜਾ ਚੁੱਕਿਆ ਵਾ, ਅਤੇ ਖਾਸ ਕਰਕੇ ਉਹਨਾਂ ਧੀਆਂ ਭੈਣਾਂ ਵਾਸਤੇ ਜਿਨ੍ਹਾਂ ਨੇ
ਵਿਆਹ ਸ਼ਾਦੀਆਂ ਵਿੱਚ ਦਾਜ ਵਾਸਤੇ ਜਿਹੜਾ ਸਮਾਨ ਲੈਂਦੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਵੀ ਬਹੁਤ ਸੁਪਨੇ ਹੁੰਦੇ ਆ ਮਾਂ ਬਾਪ ਦੇ ਵੀ ਧੀਆਂ ਨੂੰ ਸਮਾਨ ਦੇਈਏ, ਪਰ ਕਹਿ ਸਕਦੇ ਹਾਂ ਮਾਂ ਬਾਪ ਦੇ ਜਿਹੜੇ ਸੁਪਨੇ ਉਹ ਥੋੜ੍ਹੇ ਜਿਹੇ ਘੱਟ ਜਾਂਦੇ ਨੇ, ਕਿਉਂਕਿ ਜਦੋਂ ਪੈਸੇ ਦੀ ਗੱਲ ਆਉਂਦੀ ਹੈ, ਮਹਿੰਗਾਈ ਦੀ ਗੱਲ ਆਉਂਦੀ ਆ, ਪਰ ਲੱਗਦਾ ਵੀ ਇੱਕ ਵਾਰੀ ਜਿਹੜੇ ਸੁਪਨੇ ਜਿਹੜੇ ਆ ਉਹ ਫਿਰ ਜਿਹੜੇ ਸਾਕਾਰ ਹੋਣ ਦੀ ਆਸ ਆਈ ਆ, ਕਿਉਂਕਿ ਹਰੀਸ਼ ਜੀ ਨੇ ਬਹੁਤ ਵਧੀਆ ਪ੍ਰੋਡਕਟ ਕੀਤਾ ਮੋਦੀ ਖਾਣਾ ਖੋਲ੍ਹ ਕੇ ਬਹੁਤ ਹੀ ਘੱਟ ਰੇਟਾਂ 'ਤੇ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਇੱਥੇ ਫਰਨੀਚਰ ਅਤੇ ਜਿਹੜਾ ਘਰੇਲੂ ਸਮਾਨ ਜਿਹੜਾ ਵਾ, ਅਤੇ ਨਾਲ ਹੀ ਉਹਨਾਂ ਨੇ ਇੱਕ ਵੀ ਗੱਲ ਕੀਤੀ ਆ ਵੀ ਸਭ ਦਾ ਸੁਪਨਾ ਹੁੰਦਾ ਵਾ ਵੀ ਸੋਹਣਾ ਘਰ ਬਣੇ ਸਾਡਾ, ਅਤੇ ਘਰ ਦੀ ਸ਼ੁਰੂਆਤ ਹੋਵੇ। ਘਰ ਦੀ ਸ਼ੁਰੂਆਤ ਜਿਹੜੀ ਆ ਉਹ ਟਾਇਲ ਤੋਂ ਸ਼ੁਰੂ ਕੀਤੀ ਜਾਂਦੀ ਆ, ਮਾਰਬਲ ਤੋਂ ਸ਼ੁਰੂ ਕੀਤੀ ਜਾਂਦੀ ਆ, ਉਸ ਤੋਂ ਬਾਅਦ ਜਿਹੜਾ ਘਰ ਦਾ ਸਮਾਨ ਦਿੱਤਾ ਜਾਂਦਾ। ਅਤੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਇਸ ਚੀਜ਼ ਦਾ ਫਾਇਦਾ ਲੈ ਸਕਣ, ਜਾਂ ਤਾਂ ਜੋ ਕਿ ਇਹ ਜਿਹੜੇ ਆ ਲੋਕਾਂ ਜਿਹੜੇ ਸੁਪਨੇ ਆ ਸਾਕਾਰ ਹੋ ਸਕਣ। ਅਤੇ ਹੁਣ ਗੱਲਬਾਤ ਕਰਕੇ ਸਾਡੇ ਨਾਲ ਜਿਹੜੇ ਕਸਟਮਰ ਆਏ ਨੇ ਉਹਨਾਂ ਦਾ ਕੀ ਕਹਿਣਾ ਹੈ? ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ? ਮੇਰਾ ਨਾਮ ਜਵਾਹਰ ਸਿੰਘ ਹੈ ਜੀ। ਜਵਾਹਰ ਸਿੰਘ ਜੀ ਕਿੱਥੋਂ ਆਏ ਜੀ? ਮੈਂ ਸ਼ਾਟੇ ਤੋਂ ਆਇਆ ਜੀ। ਅਤੇ ਕਿਸ ਤਰ੍ਹਾਂ ਪਤਾ ਲੱਗਾ ਇੱਥੇ ਮੋਦੀ ਖਾਣੇ ਬਾਰੇ? ਇੱਥੇ ਮੈਨੂੰ ਐਡ ਤੋਂ ਹੀ ਪਤਾ ਲੱਗਾ ਜੀ। ਮੈਂ ਫੇਸਬੁੱਕ 'ਤੇ ਵੇਖਿਆ ਇਹਨਾਂ ਦਾ, ਅਤੇ ਮੈਂ ਅੱਜ ਵੇਖਣ ਵਾਸਤੇ ਆਇਆ। ਮੈਂ ਵੇਖਿਆ ਜੀ ਕੀ ਜੀ ਹੈਗਾ ਵਾ, ਆਣ ਕੇ ਵੇਖਿਆ ਕਿ ਸਮਾਨ ਆ, ਫਰਿੱਜ ਆ, ਜੋ ਘਰੇਲੂ ਸਮਾਨ ਆ ਉਹ ਸਾਰਾ ਹੀ ਹੈਗਾ ਆ ਜੀ। ਇੱਕ ਟਾਈਲਾਂ ਆ ਜੋ ਆਪਾਂ ਘਰ ਨਵਾਂ ਨਵਾਂ ਬਣਾਉਂਦੇ ਹਾਂ, ਟਾਈਲਾਂ ਟੂਲਾਂ ਦੀ ਯੂਜ਼ ਹੁੰਦੀ ਆ, ਬਹੁਤ ਸਸਤੀਆਂ ਅਤੇ ਬਹੁਤ ਵਧੀਆ ਟਾਈਲਾਂ ਜੀ, ਡਿਜ਼ਾਇਨ ਵਾਲੀਆਂ ਬਹੁਤ ਵਧੀਆ। ਤੁਸੀਂ ਇੱਥੇ ਕੀ ਦੇਖਿਆ ਇਹ ਦੱਸੋ, ਤੁਸੀਂ ਕੀ ਲੈਣਾ ਇੱਥੇ? ਇੱਥੇ ਮੈਂ ਫਰਿੱਜ ਲੈਣਾ ਆ ਜੀ। ਠੀਕ ਹੈ। ਫਰਿੱਜ ਬਾਹਰੋਂ ਅਸੀਂ ਪੁੱਛਿਆ 13-14 ਹਜ਼ਾਰ ਦੀ ਆ, ਇੱਥੇ ਬਹੁਤ ਸਸਤੀ ਦੇ ਰਹੇ ਆ। ਕੀ ਲੱਗਦਾ ਨਹੀਂ ਅਜਿਹੇ ਮੋਦੀ ਖਾਣੇ ਜਿਹੜੇ ਆ ਖੁੱਲ੍ਹਣੇ ਚਾਹੀਦੇ ਥਾਂ ਥਾਂ 'ਤੇ, ਲੋਕਾਂ ਨੂੰ ਫਾਇਦਾ ਹੋ ਸਕੇ ਜਿਹੜਾ? ਹਾਂਜੀ ਹਾਂਜੀ ਜੀ, ਇਹੋ ਜਿਹੇ ਉਪਰਾਲਾ ਤਾਂ ਕਰਨਾ ਚਾਹੀਦਾ ਹੈ ਜੀ, ਹਰ ਇੱਕ ਨੂੰ ਕਰਨਾ ਚਾਹੀਦਾ ਵਾ। ਕੋਈ ਵਿਚਾਰੇ ਗਰੀਬ ਮਾਤਰ ਸਾਥੀ ਹੁੰਦੇ ਆ ਜਿਹੜੇ ਨਹੀਂ ਲੈ ਸਕਦੇ, ਨਹੀਂ ਲੈ ਸਕਦੇ। ਅੱਜ ਕੱਲ੍ਹ ਦੇ ਜ਼ਮਾਨੇ 'ਚ ਲੋਕਡਾਊਨ ਲੱਗਾ ਹੈ ਜੀ, ਹਰ ਇੱਕ ਦੇ ਮਤਲਬ ਕਿ ਉਨੇ ਕੁ ਦਿਹਾੜੀਆਂ ਲੱਗਦੀਆਂ, ਉਹਨਾਂ ਦਾ ਕੁਛ ਹੁੰਦਾ ਹੈ ਜੀ। ਆਹ ਮੋਦੀ ਖਾਨੇ ਦੇ ਵਿੱਚ ਬਹੁਤ ਸਸਤਾ ਸਮਾਨ ਹੈ, ਉਹਨਾਂ ਦੇ ਮੁਤਾਬਕ ਵੀ ਹੈਗਾ ਆ, ਉਹਨਾਂ ਦੀ ਰੇਂਜ 'ਚ ਵੀ ਹੈਗਾ ਵਾ, ਅਸੀਂ ਲੈ ਸਕਦੇ ਹਾਂ ਜੀ ਬਹੁਤ ਵਧੀਆ। ਕੀ ਲੱਗਦਾ ਨਹੀਂ ਜਿਹੜੇ ਧੀਆਂ ਭੈਣਾਂ ਦੇ ਲੋਕ ਵਿਆਹ ਕਰਦੇ ਨੇ, ਸ਼ਾਦੀ ਕਰਦੇ ਨੇ, ਇੱਕ ਅਰਮਾਨ ਹੁੰਦਾ ਉਹਨਾਂ ਦਾ ਮਾਂ ਬਾਪ ਸੁਪਨਾ ਆਉਂਦਾ ਵੀ ਸਾਡੀ ਧੀ ਵਾਸਤੇ ਜਿਹੜਾ ਵਾ ਉਹ ਸਮਾਨ ਦਈਏ, ਪਰ ਥੋੜ੍ਹਾ ਮਹਿੰਗਾਈ ਕਰਕੇ ਜਾਂ ਕਿਸੇ ਦੇ ਪੈਸੇ ਕਰਕੇ ਜਿਹੜੇ ਨਹੀਂ ਉਹ ਜਿਹੜੀ ਸੁਪਨੇ ਪੂਰੇ ਕਰਦੇ, ਕੀ ਲੱਗਦਾ ਨਹੀਂ ਉਹ ਜਿਹੜੇ ਸੁਪਨੇ ਹੁਣ ਪੂਰੇ ਹੋਣਗੇ? ਹਾਂਜੀ ਹਾਂਜੀ, ਉਹ ਸੁਪਨੇ ਇੱਥੋਂ ਮੋਦੀ ਖਾਨੇ 'ਚ ਪੂਰੇ ਹੋ ਸਕਦੇ ਆ ਜੀ। ਅਗਰ ਤੁਸੀਂ ਬਾਹਰ ਦੀਆਂ ਦੁਕਾਨਾਂ 'ਚ ਜਾਓਗੇ, ਉਹਨਾਂ ਨੇ ਤਾਂ ਸ਼ੇਲੀ ਲਾਉਣੀ ਹੈ, ਉਹਨਾਂ ਨੇ ਆਪਣੇ ਕਸਟਮਰਾਂ ਦੇ, ਆਪਣੇ ਗਾਹਕਾਂ ਦੇ, ਬੱਤੀਆਂ ਦੇ, ਜੋ ਬਿਲਡਿੰਗਾਂ ਦੇ ਵਿੱਚੇ ਖਰਚੇ ਲਾਉਣੇ ਆ, ਇਹਨਾਂ ਨੇ ਤਾਂ ਆਪਣਾ ਇੱਕ ਉਪਰਾਲਾ ਕੀਤਾ ਹੈ, ਆਪਣਾ ਹੀ ਹੈ ਸਭ ਕੁਝ ਇਹਨਾਂ ਦਾ, ਬਿਲਡਿੰਗ ਵਾਪਸ ਆ, ਬਿਲਡਿੰਗ ਵੀ ਆਪਣੀ ਆ, ਸਭ ਕੁਛ ਹੀ ਆ। ਚਲੋ ਬਹੁਤ ਵਧੀਆ ਇਹਨਾਂ ਵੀਰ ਜੀ ਨੇ ਉਪਰਾਲਾ ਬਹੁਤ ਵਧੀਆ ਕੀਤਾ ਹੈ ਜੀ, ਰੱਬ ਕਰੇ ਇਹਨਾਂ ਨੂੰ ਤਰੱਕੀ ਦੇਵੇ, ਇਹੋ ਜਿਹਾ ਸਮਾਨ ਗਰੀਬ ਪਰਿਵਾਰ ਵਾਲੇ ਵਿਆਹ ਸ਼ਾਦੀਆਂ ਵਾਲੀਆਂ ਭੈਣਾਂ ਇੱਥੋਂ ਲੈਣ, ਅਤੇ ਚੱਲਦਾ ਰਹੇ ਜੀ ਮੋਦੀ ਖਾਨਾ ਬਾਬਾ ਨਾਨਕ ਦਾ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਸੀ ਗੱਲਬਾਤ ਕੀਤੀ, ਸਾਡਾ ਜਿਹੜੇ ਕਸਟਮਰ ਜਿਹੜੇ ਲੈਣ ਆਏ ਨੇ ਜਿਹੜੇ ਉੱਥੋਂ ਸਮਾਨ, ਉਹਨਾਂ ਨੇ ਜਿਹੜਾ ਵਾ ਬਹੁਤ ਹੀ ਧੰਨਵਾਦ ਕੀਤਾ ਸਰਦਾਰ ਹਰਜੀਤ ਸਿੰਘ ਦਾ, ਜਿਹੜਾ ਕਿ ਜਿਹਨਾਂ ਨੇ ਇਹ ਮੋਦੀ ਖਾਨਾ ਖੋਲ੍ਹਿਆ ਵਾ, ਅਤੇ ਉਹਨਾਂ ਦਾ ਕਹਿਣਾ ਵੀ ਜਿਹੜੀ ਲੋੜਵੰਦ ਭੈਣਾਂ ਜਿਹੜੇ ਧੀਆਂ ਦੇ ਜਿਹੜੇ ਕਾਰਜ ਹੁੰਦੇ ਨੇ ਉੱਥੇ ਜਿਹੜਾ ਇਹ ਸਮਾਨ ਜਿਹੜਾ ਵਾ ਉਹਨਾਂ ਨੂੰ ਬੈਨੀਫਿਟ ਮਿਲੇਗਾ ਅਤੇ ਫਾਇਦਾ ਮਿਲੇਗਾ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਜਿਹੜਾ ਸਮਾਨ ਇੱਥੋਂ ਆ ਕੇ ਲੈ ਕੇ ਜਾਣ, ਤਾਂ ਜੋ ਕਿ ਇਸ ਮੋਦੀ ਖਾਨੇ ਵਿੱਚੋਂ ਤੁਹਾਨੂੰ ਫਾਇਦਾ ਆ ਸਕੇ। ਮੈਂ ਹਰਜੀਤ ਗਰੇਵਾਲ ਅੰਮ੍ਰਿਤਸਰ ਤੋਂ।